ਲੁਧਿਆਣਾ ਦੇ ਪੁਲਿਸ ਸਟੇਸ਼ਨ ਸ਼ਿਮਲਾਪੁਰੀ ਦੇ ਅਧੀਨ ਆਉਂਦੇ ਇਲਾਕੇ ਕਬੀਰ ਨਗਰ ਨੇੜੇ ਕਰਤਾਰ ਚੌਂਕ ਦੇ ਵਿੱਚ ਦਿਨ ਦਿਹਾੜੇ ਹਥਿਆਰਬੰਦ ਦੋ ਬਦਮਾਸ਼ਾਂ ਨੇ ਘਰ ਦੇ ਮੈਂਬਰਾਂ ਨੂੰ ਬੰਦਕ ਬਣਾ ਕੇ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜਿਸ ਵੇਲੇ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਵੇਲੇ ਘਰ ਦੇ ਵਿੱਚ ਮਹਿਲਾ ਇਕੱਲੀ ਸੀ ਅਤੇ ਉਹਨਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਘਰ ਦੇ ਵਿੱਚ ਪਿਆ ਕੈਸ਼ ਅਤੇ ਹੋਰ ਕੁਝ ਸਮਾਨ ਲੈ ਕੇ ਫਰਾਰ ਹੋ ਗਈ। ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਆ ਕੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਪੂਰੀ ਘਟਨਾ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਘਰ ਦੇ ਬਾਹਰ ਲੱਗੇ ਕੈਮਰਿਆਂ ਦੇ ਵਿੱਚ ਲੁਟੇਰੇ ਘਰ ਦੇ ਅੰਦਰ ਦਾਖਲ ਹੁੰਦੇ ਦਿਖਾਈ ਦੇ ਰਹੇ ਹਨ। ਪੀੜਿਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਦਿਨ ਦਿਹਾੜੇ ਇਸੇ ਤਰ੍ਹਾਂ ਲੁੱਟ ਦੀਆਂ ਵਾਰਦਾਤਾਂ ਨੂੰ ਲੁਟੇਰੇ ਘਰਾਂ ਦੇ ਵਿੱਚ ਦਾਖਲ ਹੋ ਕੇ ਅੰਜਾਮ ਦੇ ਰਹੇ ਹਨ, ਜੋ ਕਿਤੇ ਨਾ ਕਿਤੇ ਦਰਸਾਉਂਦੀ ਹੈ ਕਿ ਉਹਨਾਂ ਨੂੰ ਪੁਲਿਸ ਦਾ ਕੋਈ ਵੀ ਖੌਫ ਹੀ ਨਹੀਂ ਹੈ। ਇਸ ਕਰਕੇ ਰਾਤ ਦੇ ਬਿਮਾਰ ਸੀਗੇ, ਮੈਂ ਇਹਨਾਂ ਰਾਤੀ ਵੀ ਕਿਹਾ ਸੀ, ਮੈਂ ਕਿਹਾ ਦਵਾਈ ਲਿਆਓ ਤੁਸੀਂ ਆਪਦੀ, ਕਹਿੰਦੇ ਕੋਈ ਨਾ ਮੈਂ ਡੋਲੋ ਦੀ ਗੋਲੀ ਖਾ ਲੂੰਗਾ। ਮੈਂ ਕਿਹਾ ਨੁਕਸਾਨ ਕਰਦੀ ਹੈ ਵੀ ਤੁਸੀਂ ਦਵਾਈ ਲਿਆਓ ਸੈਣੀ ਤੋਂ। ਸਵੇਰੇ ਫੇਰੀਏ ਕਹਿੰਦੇ ਮੇਰੀ ਸਿਹਤ ਠੀਕ ਨਹੀਂ ਹੈਗੀ, ਤਾਂ ਫਿਰ ਮੈਂ ਇਹਨਾਂ ਨੂੰ ਬੋਲੀ ਬਾਲੀ, ਮੈਂ ਕਿਹਾ ਜਾਓ ਦਵਾਈ ਲਿਆਓ। ਫਿਰ ਇਹ ਗਏ ਹਮੇਸ਼ਾ, ਤਾਂ ਵੈਸੇ ਕਹਿੰਦੇ ਹੁੰਦੇ ਆ ਵੀ ਕੁੰਡਾ ਲਾ ਲਿਆ ਅੰਦਰੋਂ, ਕਿਉਂਕਿ ਮੈਂ ਸਫਾਈਆਂ ਕੱਢਦੀ ਸੀਗੀ, ਝਾੜ ਝੜੀਆਂ ਕਰਦੀ ਸੀਗੀ, ਤਾਂ ਇਹ ਉੱਦਾਂ ਹੀ ਅੜਜਾ ਲਾ ਕੇ ਚਲੇ ਗਏ। ਫਿਰ ਮੈਂ ਆਪਣੇ ਬੇਟੇ ਦੇ ਰੂਮ ਦੇ ਗੱਦੇ ਚੱਕੇ, ਪਿੱਛੋਂ ਤਾਂ ਮੈਂ ਕਰ ਲਿਆ ਸੀਗਾ ਇਹਨਾਂ ਦੇ ਹੁੰਦੇ ਹੁੰਦੇ ਹੀ, ਤਾਂ ਜਦੋਂ ਗੱਦੇ ਚੱਕੇ ਨਾ ਸ਼ੀਸ਼ੇ ਦੇ ਮੋਹਰੇ ਮੈਂ ਮਤਲਬ ਖੜੀ ਸੀਗੀ, ਤਾਂ ਮੂੰਹ ਬੰਨਿਆ ਸੀ ਇਹਨਾਂ ਦਾ, ਹੱਥ 'ਚ ਕਿਰਪਾਨ ਪਿਸਤੌਲ ਵੀ ਸੀਗੀ ਇਹਨਾਂ ਦੇ। ਦੋ ਜਣੇ ਸੀਗੇ, ਤਕਰੀਬਨ 9:35 9:40 ਆਈਡੀਆ ਇੰਨਾ ਕੁ ਲਾਓ, 9:35 9:40 ਦੇ ਵਿੱਚ ਬੇਟੇ ਕੋਲ ਰਿਕੋਰਡਿੰਗ, ਤਾਂ ਉਹਨਾਂ ਨੇ ਮੂੰਹ ਫੜ ਲਿਆ ਤਾਂ ਕਿਰਪਾਨ ਰੱਖ ਲਈ। ਮੈਂ ਘਬਰਾ ਗਈ ਦੇਖ ਕੇ, ਮੈਂ ਕਿਹਾ ਸ਼ਾਇਦ ਦਾ ਮਾਮਲਾ ਵੀ ਇਹਨਾਂ ਦੀ ਆਦਤ ਹੈ ਮਜ਼ਾਕ ਜੀ ਕਰਨ ਦੀ, ਮੈਂ ਕਿਹਾ ਕਿਤੇ ਇਹ ਤਾਂ ਨਹੀਂ ਹੈਗੇ ਕਿਤੇ, ਹਾਂ ਗਲਤੀ ਨਾਲ। ਫਿਰ ਜਦੋਂ ਕਿਰਪਾਨ ਜੀ ਰੱਖ ਲਈ, ਮੈਂ ਸਗੋਂ ਹੱਥ ਵੀ ਲਾਇਆ, ਮੇਰੇ ਇੱਥੇ ਵੀ ਵੱਜੀ ਕਿਰਪਾਨ ਜੀ, ਕਹਿੰਦਾ ਮਾਰ ਦਿੰਦੇ ਰੋਲਾ ਪਾਇਆ, ਤਾਂ ਮੈਂ ਚਿੱਕੀ ਰੋਈ ਵੀ ਮੈਂ, ਫਿਰ ਮੈਂ ਡਰ ਗਈ ਕਿਰਪਾਨ ਦੇਖ ਕੇ, ਮੈਂ ਡਰ ਗਈ। ਫਿਰ ਇੱਕ ਸਹੀ ਸੀਗਾ ਉਹਦੇ ਵਿੱਚੋਂ, ਤਾਂ ਉਹ ਕਹਿੰਦਾ ਮਾਤਾ ਘਬਰਾਉਣਾ ਸੀ, ਤੈਨੂੰ ਮਾਰਦੇ ਨਹੀਂ। ਫਿਰ ਉਹ ਮੈਂ ਪੁੰਜੀ ਜਦੋਂ ਘਬਰਾ ਕੇ ਲੇਟ ਗਈ, ਤਾਂ ਇੱਕ ਨੇ ਮੈਨੂੰ ਪਾ ਤਾ ਬੈਠ 'ਤੇ, ਫਿਰ ਉਹ ਬੈਠਾ ਰਿਹਾ ਮੇਰੇ ਕੋਲ, ਕਿਰਪਾਨ ਸੀ ਉਹਦੇ ਹੱਥ 'ਚ, ਫਿਰ ਵੀ ਫਿਰ ਸਾਰਾ ਸਮਾਨ, ਕਿਉਂਕਿ ਲੋਕ ਲਾ ਕੇ ਨਾ ਚਾਬੀ ਮੇਨ 'ਤੇ ਹੁੰਦੀ ਹੈ, ਮੋਰੀ ਅਲਵਾਰੀ ਕੇ ਮੋਰੀ ਹੁੰਦੀ ਹੈ ਚਾਬੀ। ਤਾਂ ਫਿਰ ਮੈਂ ਕਿਹਾ, ਮੈਂ ਕਿਹਾ ਤੇਰੇ ਅੰਕਲ ਘਰੇ ਨੇ ਪੁੱਤ, ਮੈਂ ਕਿਹਾ ਤੂੰ ਮੇਰਾ ਬੱਚਿਆਂ ਵਰਗਾ ਹੈ, ਮੈਂ ਕਿਹਾ ਇੱਦਾਂ ਨਾ ਪੁੱਤ ਕਰ। ਨਾ ਨਾ ਮੇਰੇ ਤੋਂ ਨੀਤੀ ਮੋਰੇ ਪਈ ਸੀ ਅਲਮਾਰੀ ਦੀ ਚਾਬੀ, ਮੋਰੇ ਪਈ ਹੁੰਦੀ ਹੈ। ਤਾਂ ਫਿਰ ਕੀ ਕਹਿੰਦੇ ਆ, ਇੱਕ ਮੇਰੇ ਕੋਲੇ ਬੈਠੇ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਤੇਰੇ ਅੰਕਲ ਆਉਣ ਵਾਲੇ ਹੀ ਆ, ਬਿਮਾਰ ਨੇ ਉਹ, ਤਾਂ ਫਿਰ ਉਹ ਉਹਨੂੰ ਕਹਿ ਰਿਹਾ ਆ ਜਾ ਜਲਦੀ ਆ ਜਾ, ਬਈ ਇਹਨਾਂ ਦੇ ਘਰ ਦੇ ਘਰੇ ਨੇ, ਗੱਲ ਵੱਧ ਜੂਗੀ। ਇਹ ਗੱਲ ਕਹੀ ਜਿਹੜਾ ਮੇਰੇ ਕੋਲੇ ਬੈਠਾ ਜਿਹੜਾ ਸਰੀਰ ਜੀ ਸੀ, ਉਹਦੇ ਵਿੱਚ ਦੋ ਜੋੜੇ ਮੇਰੀ ਸੋਨੇ ਦੇ ਟੋਪ ਸੀ, ਜਿਹਦੇ ਵਿੱਚ ਇੱਕ ਟੋਪਸ ਡਿੱਗਿਆ ਸੀ ਉਹ ਮਿਲ ਗਿਆ ਮੈਨੂੰ, ਇੱਕ ਮੇਰੇ ਝੁਮਕੀ ਸੀ ਮੇਰੀ ਮੈਰਿਜ 'ਤੇ, ਮੈਰਿਜ ਦਾ ਬੇਟੀ ਕੀ ਸੋਨੇ ਦੀ ਚੈਨ ਸੀ, ਇੱਕ ਇਹਦਾ ਹੱਥ ਦਾ ਉਹ ਸੀਗਾ ਉਹ ਸੀ, ਹਾਂਜੀ ਚਾਂਦੀ ਦਾ ਸੀ, ਇੱਕ ਮੇਰਾ ਚਾਂਦੀ ਦਾ ਸੈੱਟ ਸੀਗਾ, ਤਾਂ ਇੱਕ ਸੋਨੇ ਦੀ 9-10 ਤੋਲੇ ਦੀ ਸੀਗੀ ਮੇਰੀ ਝਾਂਜਰਾ, ਇੱਕ ਮੇਰੀ ਆਰਟੀਫਿਸ ਉਹਦੀ ਚਾਂਦੀ ਸੀ, ਭਾਰੀ ਚੈਨੀ ਸੀ ਮੇਰੀ, ਤਾਂ ਉਹ ਨਿੱਕਾ ਨਿੱਕਾ ਚਾਂਦੀ ਦਾ ਸਮਾਨ ਸੀ। ਕਿੰਨਾ ਕੁ ਲਾ ਲਓ ਤੁਸੀਂ ਆਈਡੀਆ, 4-5 ਲੱਖ ਰੁਪਏ ਦਾ ਲਾ ਲਓ, ਲੱਖ ਚੈਨੀ ਸੀ ਨਾ, 4-5 ਲੱਖ ਦਾ ਨੁਕਸਾਨ ਹੋ ਗਿਆ। ਫਿਰ ਮੇਰੀ ਬਾਲੀ ਇਹ ਵੀ ਲਾ ਕੇ ਲੈ ਕੇ ਚਲੇ ਗਏ, ਉਹ ਵੀ ਲਾ ਕੇ ਉਹਦੇ ਖਿੱਚ ਰਿਹਾ ਸੀ, ਮੈਂ ਕਿਹਾ ਖਿੱਚ ਨਾ ਭਰਾਵਾ ਤੂੰ ਉੱਦਾਂ ਹੀ ਲਾ ਲੇ। ਫਿਰ ਉਹ ਪਾਈ ਹੋਈ ਸੀ, ਸੋ ਮੈਂ ਕਿਹਾ ਪੁੱਤੀ ਆਰਟੀਫਿਸ਼ਨ ਆ ਇਹਨੂੰ ਨਾ ਤੂੰ ਖਿੱਚ, ਅਤੇ ਇਹਨੂੰ ਤੂੰ ਕੀ ਕਰੇਗਾ, ਉਹ ਲਾ ਗਏ ਉਹ ਵੀ। ਫਿਰ ਮੈਂ ਕਿਹਾ ਪੁੱਤ ਦੋ ਜਣੇ ਸੀਗੇ, ਉਹ ਕਹਿ ਕੇ ਗਏ ਕਹਿੰਦੇ ਅਸੀਂ ਕਰਾਂਗੇ, ਕਹਿੰਦੇ ਤੁਸੀਂ ਹਾਂ ਲਗਾ ਉਹ ਕੰਪਲੇਂਟ। ਮੇਰਾ ਨਾਮ ਜੀਵਨ ਸਿੰਘ ਆ ਜੀ। ਅੱਛਾ ਕੀ ਹੋਇਆ ਸੀ? ਹੋਇਆ ਕੀ ਸੀ ਜੀ, ਮੈਨੂੰ ਬੁਖਾਰ ਸੀਗਾ, ਮੈਂ ਦਵਾਈ ਲੈਣ ਗਿਆ ਸੀ ਸੈਣੀ ਦੇ 9:15 ਵਜੇ, ਜਦੋਂ ਮੈਂ ਵਾਪਸ ਆਇਆ ਤਾਂ ਵਾਰਦਾਤ ਇੱਥੇ ਸਾਡੇ ਘਰ ਹੋ ਗਈ। ਹਾਂਜੀ, ਸਾਰਾ ਸੋਨਾ ਸੋਨਾ ਲੈ ਗਿਆ ਜੀ, ਦੋ ਬੰਦੇ ਆਏ ਸੀਗੇ ਜੀ, ਕੈਮਰੇ ਦੇ ਵਿੱਚ ਆਇਆ ਦੋ ਬੰਦੇ ਆ ਜੀ। ਹਾਂਜੀ, ਤਲਵਾਰ ਉਹਨਾਂ ਕੋਲ ਖੰਜਰ ਵੀ ਸੀ, ਸੋਨਾ ਦੋ ਬਾਲੀਆਂ ਲੈ ਗਏ ਆ, ਜਾਣੀ ਕਿ 6-7 ਲੱਖ ਦਾ ਸੋਨਾ ਲੱਗੇ ਜੀ। ਹਾਂਜੀ, ਇਹ 9:30 ਦੀ ਗੱਲ ਹੈ ਜੀ, 9:35 ਦੀ ਗੱਲ। ਹਾਂਜੀ, ਨੁਕਸਾਨ 6-7 ਲੱਖ ਦਾ ਹੈਗਾ ਜੀ। 6-7 ਲੱਖ ਦਾ ਸੋਨਾ ਲੱਗਾ? ਹਾਂਜੀ ਹਾਂਜੀ। ਕਿੰਨਾ ਲੱਗੇ? 6-7 ਲੱਖ ਦਾ ਜੀ ਸੋਨਾ ਲੱਗੇ। ਹੋਰ ਕੋਈ ਚੀਜ਼ਾਂ ਲੱਗੇ? ਨਹੀਂ ਜੀ। ਕੋਈ ਮਾਰਕੁੱਟ ਕੀਤੀ? ਨਹੀਂ ਜੀ, ਮੇਰੀ ਜਨਾਨੀ ਦੇ ਇੱਥੇ ਚਾਕੂ ਰੱਖ ਲਿਆ, ਦਾਤ ਰੱਖ ਲਈ,
तो उन्होंने को कहते रिवालवर भी सी मेरी जनानी दस दी है उन्होंने बिठा लिया जनानी उन्हें तो कहते जो बोली तो मार देंगे मेरी जनानी के साथ चीची के उपर तलवार लगी हुई है जी सीसीटीवी कैमरा अपने दोनों जी दो बाहर लगे एक अपने अंदर लगे जी तस्वीर हाँ जी हाँ जी तस्वीर च आ गया जी दो जने जी हाँ जी हाँ जी सर की मैटर की है जी श्रीमान जी एएसआई राजपाल सिंह पी सी आर सत्ती तो मौके पर पहुंचे हैं जी सर होया की है ये कहते चोरी हो गई जी अच्छा जी हाँ जी किन्ने बजे हुई जी ये सवा नौ बजे का टाइम दस रहे हैं की लेके गए गोल्ड वगैरह ने लिखाया गा मैनू अच्छा जी थोड़ा अच्छा जी वो कहते भी कोई कैमरे में आया कहते कि हम तलवार तोड़ लग गए तलवार तो हूँ ये फुटेज मंगा रहे हैं जी इन्हों की चेक करांगे ते ड्यूटी अफसर भी आ रहे हैं हाँ जी दो टॉक्स कहते जी एक झुमका दो मुद्रिया ने अच्छा जी लेडीज घर कल्ली सी अच्छा जी हाँ जी तो यह मतलब किन्ने किन्ने मुंडे आए थे दो लड़के का अच्छा दो जने अच्छा जी